ਅਸੀਂ ਆਪਣਾ ਆਏ ਹਾਂ ਇੱਥੇ ਉਹਨਾਂ ਦੀਆਂ ਪਾਣੀ ਜਿਹੜਾ ਸੀ ਨਾ ਉਹ ਕੱਟ ਰਹੀ ਸੀ ਆਪਣਾ ਪਿੰਡ ਦੇ ਵਿੱਚ ਤੇ ਅਸੀਂ ਮਾਸ਼ਾਅੱਲਾ ਇਹਨਾਂ ਦਾ ਜਿਹੜਾ ਨਾ ਉਹ ਚਲਾ ਦਿੱਤਾ ਵੇ। ਸਾਡੀ VF ਦੀ ਮੋਟਰ ਸਾਡੀ ਚੱਲ ਰਹੀ ਚੱਲਦੀ ਵੀ ਸਾਡੀ VF ਦੀ 5 ਦੀ ਮੋਟਰ ਹੈ। ਉਹਨਾਂ ਨੂੰ ਅਸੀਂ ਕਿਹਾ ਇੱਕ 5 ਦਾ ਪੈਪ ਲਾਓ ਤੁਸੀਂ ਤੇ ਮਾਸ਼ਾਅੱਲਾ ਉਸ ਤੋਂ ਬਿਹਤਰ ਕੱਢੇਗਾ। ਉਹ ਵੀ ਉਹਨਾਂ ਨੇ ਮੰਗਵਾਇਆ ਹੈ। 4 ਪਲੇਟਾਂ ਅਸੀਂ ਨਵੀਆਂ ਇੰਸਟਾਲ ਕੀਤੀਆਂ ਨੇ। ਬਕਾਇਆ ਜਿਹੜੀਆਂ ਪਲੇਟਾਂ ਨੇ ਉਹ ਲੱਗੀਆਂ ਨੇ 330 ਵਾਟ ਦੀਆਂ ਇਹਨਾਂ ਦੀਆਂ, ਠੀਕ ਹੈ ਜੀ। ਤੇ ਪਲੇਟਾਂ ਲਾ ਕੇ ਹੀ ਸਿੰਬਲ ਕਰਕੇ ਇਹਨਾਂ ਦਾ ਸਿਸਟਮ ਚਲਾ ਦਿੱਤਾ ਵੇ ਸੀ, ਠੀਕ ਹੈ ਜੀ। ਬਕਾਇਆ ਮਾਸ਼ਾਅੱਲਾ ਸਾਡੀ ਬੜੀ ਬਿਹਤਰੀਨ ਚੱਲ ਗਈ ਮੋਟਰ ਸਾਡੀ ਚੱਲਦੀ ਪਈ ਹੈ ਤੇ ਲਾਭ ਵੀ ਮਾਸ਼ਾਅੱਲਾ ਭਰੀ ਗਈ ਹੈ ਸਾਡੀ, ਠੀਕ ਹੈ ਜੀ। ਲਾਭ ਵੀ ਇਹ ਪਾਣੀ ਘੱਟ ਲੱਗ ਗਿਆ, ਠੀਕ ਹੈ ਜੀ।